ਲਓ ਵੀ ਦੋਸਤੋ, ਅੱਜ ਦੀ ਵੀਡੀਓ ਕਵਰ ਕੀਤੀ ਆ ਕਿ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਅੱਜ ਦੀ ਵੀਡੀਓ 'ਚ ਪੂਰੀ ਤਾਜ਼ੀ ਸੂਈ ਸਵਾਈ ਝੋਟੀ ਬਣਾ, ਤੀਜਾ ਸੂਆ ਸੂਈ ਆ ਝੋਟੀ। ਮਗਰ ਵੀ ਇਹਦੇ ਕੱਟੀ ਤਾਂ ਬਾਈ 13-14 ਕਿਲੋ ਪਾਇਆ ਵਾ। ਛੋਟੀ ਗੋਡੀ ਦੀ ਆ ਗਈ, ਠੰਡੀ ਸੀਲ ਆ ਗਈ। ਧਾਰਾਂ ਆਪਾਂ ਤੁਹਾਨੂੰ ਫੁੱਲ ਵੀਡੀਓ 'ਚ ਮਾਰ ਕੇ ਦਿਖਾਈਆਂ ਹੋਈਆਂ ਵਾ। ਮੁੱਲ ਜਿਹਦਾ ਫੋਨ ਤੇ ਹੋ ਜਾਊਗਾ। ਦੁੱਧ ਪਾ ਦੂਗੀ 12-13 ਕਿਲੋ। ਸੋਹਣੀ ਆ, ਮਗਰ ਵੀ ਕੱਟੀ ਆ ਗਈ। ਇੱਕ ਨਾ ਇੱਕ ਨਗ ਫਰੀ ਵਾਲੀ ਗੱਲ ਆ ਗਈ। ਸੋਹਣਾ ਥਾਣ ਹਵਾਨਾ ਵਾ। ਧੰਨਵਾਦ ਜੀ।